मास्टर पैलेस जो कि पिंड शाहजाद मंसूरा पखोवाल रोड जिला लुधियाना विखे स्थित है। मास्टर पैलेस अपने इलाके में एक ब्रांड बन चुका है जिथे कि साफ सफाई पार्किंग की फैसिलिटी वड्डा हाल फुल एसी हाल की सुविधा मौजूद है। इत्थे मैरिज पार्टीज बर्थडे पार्टीज किटी पार्टीज अते होर वख वख तरीके के फंक्शन करवाए जा सकते हैं। इत्थों के ओनर इंद्रजीत सिंह गरेवाल जो कि समाज सेवी भी हैं ते हमेशा ही सेवावां लई तैयार रहिंदे हन। साडी पंजाब प्लस टी टीम ने मास्टर पैलेस का विशेष दौरा किया अते इंद्रजीत सिंह गरेवाल जी नाल विशेष मुलाकात की। पेश है एक रिपोर्ट। दर्शकों, मास्टर पैलेस एक ऐसा पैलेस जिहड़ा विद्या दे दानी उस परिवार ने उस समय दे सेवा दे भाव नूं लैके बनाया सी जदों इस पेंडू एरिए दे विच कोई भी पैलेस नहीं सीगा और लोगों नूं लुधियाणे या दूर दूर जाना पैंदा सीगा। उसे कंसैप्ट नूं लैके गरेवाल साहब ने यह जिहड़ा सेवा दा केंद्र शुरू किया सी और अज भी सेवा दे केंद्र दे तरह ही चल रहा हैगा। करोना दे एपीडेमिक तों निकल के भी यह पैलेस आ जिहड़ा आपदे सेवावां दे विच उवें खड़ा हैगा और गांह वाली जिहड़ी पीढ़ी हैगी आ उह भी इक समाज सेवी और उही वाइब्रेशन जिहड़ियां बजुर्गां ने दित्तियां सी उहनूं लै के चल रहे आ। भाई जी की कहना चाहोगे? पहलां तां जी सारे स्रोतियां नूं प्यार भरी सति श्री अकाल, वाहिगुरू जी का खालसा वाहिगुरू जी की फतेह। मैं मास्टर पैलेस दा ओनर इंद्रजीत सिंह गरेवाल, मैं साढ़े पिछोकड़ बारे पहलां तो सारा कुछ दसना चाहुंदा भी पहलां इह ब्यौंदबंदी मेरे दादा जी ने कीती जो एक सरकारी टीचर सी। उस तो बाद मेरे फादर साहब ने इनू इवें जिवें अगे वधाया, उस तो बाद मैं इस लाइन नू अगे लैके आ रहा जिस दे विच साडे परिवार साडे इलाका निवासियों ने साडा बहुत वड्डा सहयोग दिता। मास्टर पैलेस नू बनाउण तो लैके अज करोना काल लंघण तक असी इलाके विच कोई भी एडवरटाइजमेंट नहीं कीती। कोई मेरे बाबा जी कोई दादा जी कोई मदर कोल, क्योंकि साड़ी एक टीचर फैमिली आ उहदे विच ही पढ़दे आ रहे आ, उसे दे आधार ते असी इस मैरी पैलेस दा नाम मास्टर पैलेस रखिया। वीर जी, अगर आपां गल करिए कि NRI वीर आ जिहड़े उन्हां नूं इन्ना कॉन्फिडेंस आ कि उह बाहर बैठदे आ और उत्थों फोन कर दिंदे आ, भाई मास्टर पैलेस वालों इंद्रजीत भाई भी आह असीं प्रोग्राम करना ते तुसीं इत्थे लीक दिंदे हो सारा चीज़ उन्हां दी कैटरिंग तों ला के हरेक चीज़ तक, ਈਵਨ ਫਰਨੀਚਰ ਦਾ ਵੀ ਅਰੇਂਜਮੈਂਟ ਅਗਰ ਕਰਨਾ ਉਹ ਵੀ ਤੁਸੀਂ ਇੱਥੇ ਕਰਕੇ ਦੇ ਦਿੰਦੇ ਹੋ। ਕਿਵੇਂ ਤੁਸੀਂ ਇਹ ਘਰ ਕੀਤਾ, ਕਿਵੇਂ ਦਿਲਾਂ ਦੇ ਵਿੱਚ ਲੋਕਾਂ ਦੇ ਤੁਹਾਡਾ ਰਾਜ਼ ਹੈਗਾ, ਕਿਵੇਂ ਤੁਸੀਂ ਇਸ ਚੀਜ਼ ਨੂੰ ਉਸੇ ਤਰੀਕੇ ਨਾਲ ਵੀ ਉਹਨਾਂ ਦਾ ਕਿਫਾਇਤੀ ਵੀ ਉਹਨਾਂ ਨੂੰ ਆਪ ਨੂੰ ਪਤਾ ਵੀ ਇੰਦਰਜੀਤ ਨੂੰ ਕੋਈ ਗੱਲ ਕਹਿੰਦੀ ਤਾਂ ਉਹ ਬਾਈ ਪੈਸਾ ਤਾਂ ਬਚਾ ਕਰੂਗਾ ਸਾਡਾ, ਮਤਲਬ ਉਹਨੇ ਇਉਂ ਸੋਚਣਾ ਵੀ ਮੇਰਾ ਪੈਸਾ ਲੱਗਦਾ। ਵੀਰ ਜੀ, ਇਹ ਗੱਲ ਤੁਹਾਡੀ ਕੁਐਸਚਨ ਬਹੁਤ ਵਧੀਆ ਵਾ। ਲੋਕ ਬਾਹਰਲੇ ਕੈਨੇਡਾ ਅਮੈਰੀਕਾ ਇੰਗਲੈਂਡ ਤੋਂ ਬੈਠ ਕੇ ਕਾਲ ਕਰਦੇ ਆ, ਇਹ ਸਾਰਿਆਂ ਨੂੰ ਵੱਡੀ ਇਮੇਜ ਹੁੰਦੀ ਆ ਵਿਸ਼ਵਾਸ ਦੀ, ਜਦੋਂ ਕਿ ਤੁਸੀਂ ਆਪਣਾ ਵਿਸ਼ਵਾਸ ਕਿੱਦਾਂ ਵਧਾਉਣਾ। ਇੱਕ ਹੋਰ ਖਾਸੀਅਤ ਮੈਂ ਤੁਹਾਨੂੰ ਮਾਸਟਰ ਪੈਲਸ ਦੀ ਦੱਸਦਾ, ਅਸੀਂ ਬਾਈ ਜੀ ਨਾ ਤਾਂ ਕਿਸੇ ਨੂੰ ਕਮਿਸ਼ਨ ਦਿੰਦੇ ਹਾਂ ਇਸ ਦੁਕਾਨਦਾਰੀ 'ਚ, ਨਾ ਕਿਸੇ ਤੋਂ ਲੈਂਦੇ ਹਾਂ। ਅਸੀਂ ਇਹ ਕਮਿਸ਼ਨ ਦਾ ਕੰਮ ਬਿਲਕੁਲ ਨਹੀਂ ਕਰਦੇ, ਜੋ ਬੈਨੀਫਿਟ ਹੁੰਦਾ ਅਸੀਂ ਆਪਦੇ ਕਸਟਮਰ ਨੂੰ ਦਿਵਾਉਂਦੇ ਹਾਂ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਲੋਕ ਸਾਨੂੰ ਬਾਹਰੋਂ ਲੁਧਿਆਣੇ ਤੋਂ ਪਿੰਡਾਂ ਤੋਂ ਸਿਰਫ ਫੋਨ ਦੇ ਉੱਤੇ ਸਾਨੂੰ ਬੁਕਿੰਗ ਕਰਾ ਦਿੰਦੇ ਆ। ਈਵਨ ਅੱਜ ਸਾਡੇ ਫੰਕਸ਼ਨ ਚੱਲ ਰਹੇ ਆ, ਫੋਨ ਦੇ ਉੱਤੇ ਫੰਕਸ਼ਨ ਬੁੱਕ ਹੋਇਆ, ਪਰਮਿਟ ਵੀ ਬਣ ਗਿਆ, ਸਭ ਕੁਛ ਐਜ਼ ਇਟ ਇਜ਼ ਚੱਲ ਰਿਹਾ, ਕੋਈ ਮਤਲਬ ਇਸ਼ੂ ਨਹੀਂ ਹੁੰਦਾ ਹੈਗਾ, ਇੱਕ ਵਿਸ਼ਵਾਸ ਦੇ ਸਿਰ 'ਤੇ ਗੱਡੀ ਚੱਲੀ ਜਾਂਦੀ। ਬਾਈ ਜੀ, ਜਿਸ ਤਰੀਕੇ ਦੇ ਨਾਲ ਕਿਫਾਇਤੀ ਦੀ ਗੱਲ ਆਪਾਂ ਕਰੀਏ ਕਿ ਲੋਕਾਂ ਨੂੰ ਇੱਥੋਂ ਪਹਿਲਾਂ ਲੁਧਿਆਣੇ ਜਾਣਾ ਪੈਂਦਾ ਸੀਗਾ, ਹੋਰ ਦੂਰ ਦੂਰ ਸ਼ਹਿਰਾਂ ਜਾਣਾ ਪੈਂਦਾ ਸੀਗਾ, ਫੈਸਿਲਿਟੀਆਂ ਤੁਹਾਡੀਆਂ ਸਾਰੀਆਂ ਇੱਥੇ ਉਹੋ ਜਿਹੀਆਂ ਹੀ ਹੈਗੀਆਂ। ਅਸੀਂ ਦੇਖ ਰਹੇ ਹਾਂ ਕਿ ਫਸਟ ਕਲਾਸ ਜਿਹੜੀ ਤੁਹਾਡੀ ਕੈਟਰਿੰਗ ਹੋ ਰਹੀ ਹੈ, ਵਧੀਆ ਤੁਹਾਡੇ ਕੋਲ ਜਿਹੜਾ ਹੈਗਾ ਹਾਲ ਹੈਗਾ, ਆਊਟਡੋਰ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਬਣਾਇਆ, ਔਰ ਰੇਟਸ ਆ ਜਿਹੜੇ ਤੁਹਾਡੇ ਉਹ ਫਿਰ ਵੀ ਪਿੰਡਾਂ ਵਾਲੀ ਆ, ਮਤਲਬ ਵੀ ਅਗਲੇ ਨੂੰ ਖੁਸ਼ ਕਰਨ ਵਾਲੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋ? ਵੀਰ ਜੀ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਸਤੀ ਸੁੰਦਰ ਅਤੇ ਟਿਕਾਊ ਚੀਜ਼ 'ਚ ਅਗਲਾ ਵਿਸ਼ਵਾਸ ਰੱਖਦਾ। ਹੁਣ ਸਾਨੂੰ ਵੀ ਪਤਾ ਸਾਡੇ ਕੋਲ ਮੀਡੀਅਮ ਤਬਕਾ ਗਰੀਬ ਤਬਕਾ ਕਿਸੇ ਵੀ ਤਰ੍ਹਾਂ ਦੀ ਕੈਟਾਗਰੀ ਦੇ ਵਿੱਚ ਕੋਈ ਵੀ ਸਾਡਾ ਭੈਣ ਭਰਾ ਕਿਸੇ ਵੀ ਜਾਤ ਨਾਲ ਸੰਬੰਧਿਤ ਹੋਵੇ ਸਾਡੇ ਕੋਲ ਆਉਂਦਾ, ਅਸੀਂ ਉਸਦਾ ਮਾਣ ਇੱਜ਼ਤ ਪੂਰਾ ਕਰਦੇ ਹਾਂ। ਅਸੀਂ ਬਲਕਿ ਫੰਕਸ਼ਨ ਐਜ਼ ਏ ਰੈਂਟ ਨਹੀਂ ਸਮਝ ਕੇ ਚੱਲਦੇ, ਅਸੀਂ ਐਜ਼ ਏ ਆਪਦਾ ਪਰਿਵਾਰ ਸਮਝ ਕੇ
फंक्शन लोगों के करते हैं जिहड़ा कि साढ़े इलाके दे विच इह 25 तो 30 किलोमीटर एरिए दे विच साढ़े सारे लोगों नूं पता भी मास्टर पैलेस की दिखा की इन्हां दी कैटागरी आ। ਇਹ ਬਸ ਹੁਣ ਤੁਹਾਨੂੰ ਮੈਂ ਇੱਕੋ ਹੀ ਜਵਾਬ ਦੇਣਾ ਚਾਹੁੰਦਾ ਜੀ, ਅਸੀਂ ਲੋਕਾਂ ਦੇ ਹਿੱਤਾਂ ਖਾਤਰ ਮੁੱਖ ਰੱਖ ਕੇ ਚੱਲਦੇ ਹਾਂ। ਹੁਣ ਅਸੀਂ ਕਰੋਨਾ ਕਾਲ ਤੋਂ ਪਹਿਲਾਂ ਵੀ ਹੁਣ ਵੀ ਤਕਰੀਬਨ ਅਸੀਂ ਕਿਰਾਇਆ ਜਾਇਜ਼ ਜਿਹਾ ਹੀ ਲੈਂਦੇ ਹਾਂ, ਜਿੱਦਾਂ 30,000 35,000 ਇੱਕ ਕਿੱਲੇ ਦਾ ਠੇਕਾ ਹੋ ਗਿਆ, ਅਸੀਂ ਐਜ ਇਟ ਅਜ ਹੀ ਫੰਕਸ਼ਨ ਕਰਦੇ ਹਾਂ ਔਰ ਪਰਮਾਤਮਾ ਕੰਨੀ ਵਿਸ਼ਵਾਸ ਰੱਖਦੇ ਹਾਂ ਔਰ ਸੰਤੁਸ਼ਟੀ ਆ ਵੀ ਸਾਨੂੰ ਇਹ ਐਜ਼ ਇਟ ਇਜ਼ ਬਹੁਤ ਆ। ਅਸੀਂ ਆਪਦਾ ਲੋਕਾਂ ਨਾਲ ਮਿਲਵਰਤਨ ਪਿਆਰ ਐਜ਼ ਇਟ ਇਜ਼ ਵਧਾ ਰਹੇ। ਫਿਰ ਜੀ ਇਸ ਏਰੀਏ ਦੇ ਲੋਕਾਂ ਨੇ ਬਹੁਤ ਜ਼ਿਆਦਾ ਧਰਮ ਦੇ ਨਾਲ ਜੁੜੇ ਹੋਏ ਨੇ ਔਰ ਤੁਹਾਡਾ ਪੈਲਸ ਆ ਜਿਹੜਾ ਉਹ ਨੌਨ ਵੈਜ ਅਤੇ ਵੈਜ ਜਿਹੜਾ ਹੈਗਾ ਇਹਦੇ 'ਚ ਡਿਫਰੈਂਸ਼ੀਏਟ ਬਹੁਤ ਅੱਛੀ ਤਰੀਕੇ ਨਾਲ ਕਰਦਾ, ਇਹਨੇ ਵੀ ਉਹੀ ਖਰਚਾ ਲੱਗੀ ਜਾਂਦੀਆਂ, ਮਤਲਬ ਇਸ ਚੀਜ਼ ਦਾ ਬਹੁਤ ਤੁਸੀਂ ਆਪ ਸਟ੍ਰਿਕਟਲੀ ਧਿਆਨ ਰੱਖਦੇ ਹੋ, ਉਸ ਬਾਰੇ ਕਹਿਣਾ ਚਾਹੋ। ਵੀਰ ਜੀ ਅਸੀਂ ਖੁਦ ਇੱਕ ਵੈਜੀਟੇਰੀਅਨ ਪਰਸਨ ਹਾਂ, ਅਸੀਂ ਵੈਜ ਨੌਨ ਵੈਜ ਦਾ ਲੋਕਾਂ ਦਾ ਅੱਜ ਕੱਲ੍ਹ ਦੇਖੋ ਜੀ ਕਿਸੇ ਨੇ ਅੰਮ੍ਰਿਤ ਪਾਨ ਕੀਤਾ ਹੋਇਆ, ਕਈ ਹਿੰਦੂ ਧਰਮ ਲਾ ਲਓ ਕਈ ਜੈਨ ਧਰਮ ਲਾ ਲਓ ਇਹਨਾਂ ਦੇ ਵਿੱਚ ਵੀ ਇਹ ਚੀਜ਼ ਆ ਜਾਂਦੀ ਆ ਵੀ ਅਸੀਂ ਜਿਹੜਾ ਵੈਜ ਨੌਨ ਵੈਜ ਆ ਉਹਨੂੰ ਪ੍ਰੈਫਰ ਕਰਦੇ ਹਾਂ। ਹੁਣ ਕਈ ਲੋਕ ਪਿਆਜ਼ ਲਸਣ ਨਹੀਂ ਲੈਂਦੇ, ਉਹਨਾਂ ਚੀਜ਼ਾਂ ਦੇ ਆਧਾਰ 'ਤੇ ਵੀ ਅਸੀਂ ਕੈਟਰਿੰਗ ਕਰਾਉਂਦੇ ਹਾਂ ਵੀ ਉਹ ਤੋਂ ਵਿਦਾਊਟ ਵੀ ਹੋ ਜਾਂਦੀ ਆ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ। ਸਾਡਾ ਵੈਜ ਅਤੇ ਨੌਨ ਵੈਜ ਦੋਨੋਂ ਕੰਸੈਪਟ ਅਲੱਗ ਅਲੱਗ ਚੱਲ ਰਹੇ ਆ। ਜ਼ਿਆਦਾਤਰ ਵੈਜ ਜਿਹੜਾ ਨੌਨ ਵੈਜ ਹੁੰਦਾ ਅੱਜ ਕੱਲ੍ਹ ਤੰਦੂਰੀ ਚੱਲਦਾ ਜਿਹਦਾ ਕਿ ਸਾਡੇ ਕਿਚਨ ਦੇ ਨਾਲ ਕੋਈ ਸੰਬੰਧ ਨਹੀਂ, ਐਜ਼ ਇਟ ਇਜ਼ ਬਾਹਰ ਸਟਾਲ ਲੱਗੇ ਆ ਤੰਦੂਰ ਦੇ, ਉੱਥੋਂ ਬਾਹਰੋਂ ਸਪਲਾਈ ਚੱਲਦੀ ਆ, ਸਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਸਾਡਾ ਸਾਰਾ ਕੰਸੈਪਟ ਤਿਆਰ ਆ, ਸਾਡੇ 4-5 ਮੁੰਡੇ ਇੱਦਾਂ ਦੇ ਨਾਲ ਛੱਡੇ ਹੋਏ ਆ ਜਿਨ੍ਹਾਂ ਨੇ ਇਹੀ ਚੀਜ਼ ਦਾ ਖਿਆਲ ਰੱਖਣਾ ਵੈਜ ਨੌਨ ਵੈਜ ਦੱਸਣ ਦੱਸ ਕੇ ਅਸੀਂ ਲੋਕਾਂ ਨੂੰ ਇਹ ਚੀਜ਼ ਪ੍ਰੈਫਰ ਕਰ। ਵੀਰ ਜੀ ਅੱਜ ਦਾ ਕਿਸਾਨ ਜਿਹੜਾ ਆਪਾਂ ਦੇਖ ਰਹੇ ਹਾਂ ਕਿ ਦਿੱਲੀ ਵਿਖੇ ਜਿਹੜਾ ਹੈਗਾ ਕਿਸਾਨਾਂ ਨੇ ਬਹੁਤ ਵੱਡੇ ਚੈਲੇਂਜ ਨੂੰ ਅਸੈਪਟ ਕਰਦੇ ਹੋਏ ਔਰ ਦਿੱਲੀ ਸਰਕਾਰ ਨੇ ਜਿਸ ਤਰੀਕੇ ਦੇ ਨਾਲ ਪਰੇਸ਼ਾਨੀਆਂ ਦੀ ਵੀ ਕ੍ਰੀਏਸ਼ਨ ਕੀਤੀ, ਹਰਿਆਣਾ ਦੇ ਵਿੱਚ ਵੀ ਉਹਨਾਂ ਨੂੰ ਬੜੀ ਪਜਲਿੰਗ ਸਿਚੁਏਸ਼ਨਾਂ ਹੋਈਆਂ, ਉਹਦੇ ਬਾਵਜੂਦ ਜਿਹੜੇ ਕਿਸਾਨ ਉੱਥੇ ਪਹੁੰਚ ਗਏ ਆ ਔਰ ਤੁਸੀਂ ਜਿਹੜੇ ਸਮਾਜ ਸੇਵੀ ਹੋ ਪਹਿਲਾਂ ਤੋਂ ਕਿਸਾਨਾਂ ਦੇ ਨਾਲ ਜੁੜੇ ਹੋਏ, ਕੀ ਕਹਿਣਾ ਚਾਹੋ? ਵੀਰ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸਣਾ ਚਾਹੁੰਦਾ ਮੈਂ ਇੱਕ ਖੁਦ ਕਿਸਾਨ ਹਾਂ, ਮੈਂ 40-50 ਏਕੜ ਦੀ ਖੇਤੀ ਕਰਦਾ ਜਿਸ ਦੇ ਵਿੱਚ 15-20 ਏਕੜ ਮੇਰੀ ਔਰਗੈਨਿਕ ਖੇਤੀ ਹੈ ਜਿਸ ਦੇ ਵਿੱਚ ਘਰੇਲੂ ਵਰਤਣ ਵਾਲੀ ਕਣਕ ਚਾਵਲ ਦਾ ਸਬਜ਼ੀਆਂ ਦਾਲਾਂ ਇਹ ਚੀਜ਼ਾਂ ਮੈਂ ਆਪਣੇ ਘਰ ਲਈ ਸ਼ੁਰੂਆਤ ਕੀਤੀ ਸੀ 2011 ਤੋਂ ਇਹਦੀ ਆਪਣੇ ਜੀ ਔਰਗੈਨਿਕ ਖੇਤੀ ਜੋ ਕਿ ਮੈਂ ਜਿਹਦੇ ਵਿੱਚ ਪੂਰਾ ਕਾਮਯਾਬ ਵੀ ਹੋਇਆ। ਪਹਿਲੇ 4 ਸਾਲ ਥੋੜ੍ਹਾ ਘੱਟ ਰਿਹਾ ਔਰ ਹੁਣ 4-5 ਸਾਲ ਤੋਂ ਬਾਅਦ ਹੁਣ ਅੱਜ ਤਕਰੀਬਨ ਮੈਨੂੰ 8-9 ਸਾਲ ਹੋ ਗਏ ਇਹ ਔਰਗੈਨਿਕ ਖੇਤੀ ਕਰਦੇ ਨੂੰ, ਜਿਹਦੇ ਵਿੱਚ ਮੇਰੀ ਹੁਣ ਫਸਲ ਦੂਸਰੀਆਂ ਫਸਲਾਂ ਦੇ ਬਰਾਬਰ ਝੜਦੀ ਆ, ਜਿਹਦੇ ਵਿੱਚ ਨਾ ਮੈਂ ਯੂਰੀਆ ਯੂਜ਼ ਕਰਦਾ ਨਾ ਮੈਂ ਪੈਸਟੀਸਾਈਡ ਯੂਜ਼ ਕਰਦਾ, ਜੇ ਕਿਤੇ ਕੋਈ ਨਦੀਨ ਹੁੰਦਾ ਵੀ ਹੈ ਤਾਂ ਮੈਂ ਉਹਦੀ ਗੋਡੀ ਕਰਵਾਉਂਦਾ। ਦੂਸਰੀ ਚੀਜ਼ ਵੀਰ ਜੀ ਜਿਹੜੀ ਤੁਸੀਂ ਕਿਸਾਨੀ ਮੁੱਦੇ 'ਤੇ ਕਹੀ ਆ, ਦਿੱਲੀ ਤੱਕ ਧਰਨੇ ਲੱਗੇ ਹੋਏ ਆ, ਇਹ ਜਿਹੜਾ ਕਾਨੂੰਨ ਬਣਾਇਆ ਜੀ ਆਪਣੇ ਇਹਨਾਂ ਨੇ ਸਰਕਾਰ ਨੇ ਇਹ ਬਹੁਤ ਗਲਤ ਕਾਨੂੰਨ ਆ, ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ। ਕਿਸਾਨੀ ਨੂੰ ਅੱਜ ਦੇ ਟਾਈਮ ਜੀ ਇੰਡੀਆ ਦੇ ਵਿੱਚ ਕਿਸਾਨ ਹੀ ਰੀੜ੍ਹ ਦੀ ਹੱਡੀ ਆ, ਆਪਣੇ ਭਾਰਤ ਦੀ ਰੀੜ੍ਹ ਦੀ ਹੱਡੀ ਕਿਸਾਨ ਆ, ਜਿਹੜੀ ਕਿ ਹੁਣ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਨੇ ਦੇਖੋ ਕਿਸਾਨੀ ਨੂੰ ਫਸਲੀ ਚੱਕਰ 'ਚੋਂ ਕੱਢਣ ਲਈ ਸਰਕਾਰ ਨੂੰ ਨਵੇਂ ਉਪਰਾਲੇ ਕਰਨੇ ਚਾਹੀਦੇ ਆ, ਜਿਹਦੇ ਆਧਾਰ ਦੇ ਉੱਤੇ ਉਹ ਕਿਸਾਨਾਂ ਨੂੰ ਔਫਰ ਕਰਨ ਵੀ ਅਸੀਂ ਤੁਹਾਡੀ ਆਹ ਫਸਲ ਆਹ ਭਾਅ 'ਤੇ ਖਰੀਦਾਂਗੇ। MSP ਕਹਿ ਤਾਂ ਦਿੰਦੇ ਆ, ਹੁਣ 1650-1700 ਮੱਕੀ ਦਾ ਭਾਅ ਬੰਨਿਆ, ਵਿੱਕੀ ਕਿੰਨੀ ਆ? 700 ਰੁਪਈਏ, 650 ਰੁਪਈਏ। ਮੈਂ ਇਸ ਕਰਕੇ ਗੁਜ਼ਾਰਿਸ਼ ਕਰਦਾ ਸਰਕਾਰ ਨੂੰ ਇਹ ਚਾਹੀਦਾ MSP ਤਾਂ ਪਹਿਲਾਂ ਬੰਨੀ ਹੋਈ ਆ, ਅਸੀਂ MSP ਦੇ ਮੁੱਦੇ 'ਤੇ ਤਾਂ ਲੜ ਨਹੀਂ ਰਹੇ, ਅਸੀਂ ਤਾਂ ਸਿਰਫ ਜਿਹੜਾ ਤੁਸੀਂ ਮੰਡੀਕਰਨ ਬੋਰਡ ਖਤਮ ਕਰ ਰਹੇ ਹੋ ਅਸੀਂ ਤਾਂ ਉਹ ਚੀਜ਼ ਦੇ, ਹੁਣ ਦੇਖੋ ਸਾਡੇ ਪਿੰਡਾਂ ਦੀਆਂ ਜ਼ਿਆਦਾਤਰ ਲਿੰਕ ਸੜਕਾਂ ਮੰਡੀ ਬੋਰਡ ਦੇ ਦੁਆਰਾ ਬਣੀਆਂ ਹੋਈਆਂ ਨੇ, ਜਦੋਂ ਮੰਡੀ ਬੋਰਡ ਮੰਡੀ ਦੀ ਆਮਦਨ ਮੰਡੀ ਬੋਰਡ ਨੂੰ ਨਹੀਂ ਰਹੂਗੀ ਤਾਂ ਮੰਡੀ ਬੋਰਡ ਟੁੱਟ ਗਿਆ ਤਾਂ ਪਿੰਡਾਂ ਦੀਆਂ ਤਾਂ ਸੜਕਾਂ ਨਹੀਂ ਕਿਸੇ ਨੇ ਬਣਾਉਣੀਆਂ। ਇਸ ਕਰਕੇ ਸਰਕਾਰ ਨੂੰ ਸਾਰੇ ਹਰੇਕ ਕੌਮ ਨੂੰ ਹਰੇਕ ਚਾਹੇ ਉਹ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਆ, ਜੇ ਉਸਦੇ ਨਾਲ ਮਿਲ ਕੇ ਨਹੀਂ ਚੱਲੂ ਸਰਕਾਰ ਤਾਂ ਵਿਰੋਧ ਹੋਣਾ ਹੀ ਹੋਣਾ ਹੈ। ਬਈ ਜੀ
ਵੀਰ ਜੀ ਨਾਲ ਗੱਲਬਾਤ ਜਾਰੀ ਰਹੂਗੀ। ਵੀਰ ਜੀ ਸਾਡੇ ਨਾਲ ਬਣੇ ਰਹਿਣਗੇ, ਤੁਹਾਡਾ ਧੰਨਵਾਦ। ਥੈਂਕ ਯੂ। ਅੱਜ ਆਪਾਂ ਕਿਸਾਨੀ ਮੁੱਦੇ ਦੇ ਉੱਤੇ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਇਸ ਨੂੰ ਬਹੁਤ ਡੂੰਘਾਈ ਤੱਕ ਸੋਚਿਆ ਜਾਵੇ ਤਾਂ ਪੰਜਾਬ ਦੀ ਰੀੜ੍ਹ ਦੀ ਹੱਡੀ ਤੋੜਨ ਖਾਤਰ, ਪੰਜਾਬ ਕੀ ਸਾਰੇ ਭਾਰਤ ਦੀ ਰੀੜ੍ਹ ਦੀ ਹੱਡੀ ਤੋੜਨ ਖਾਤਰ ਸਰਕਾਰਾਂ ਨੇ ਇਹ ਜਾਲ ਬੁਣਿਆ ਕਿ ਪੰਜਾਬ ਦਾ ਕਿਸਾਨ ਹੁਣ ਦੇਖੋ ਪੰਜਾਬ ਹਰਿਆਣਾ ਜਿਣ ਕੇ ਇਹ ਸਾਰਾ ਇੱਕੋ ਪੰਜਾਬ ਹੁੰਦਾ ਸੀ। ਪਹਿਲਾਂ ਤਾਂ ਸਾਰਿਆਂ ਨੂੰ ਵੱਡੀ ਵੰਡ ਇਹਨਾਂ ਨੇ ਪਾਈ, ਪੰਜਾਬ ਅਤੇ ਹਰਿਆਣੇ ਨੂੰ ਵੰਡ ਕੇ ਆਪਦੀਆਂ ਰੋਟੀਆਂ ਸੇਕੀਆਂ। ਅੱਜ ਪੰਜਾਬ ਦਾ ਕਿਸਾਨ ਬਹੁਤ ਚਿਰ ਬਾਅਦ, ਮੇਰਾ ਖਿਆਲ ਨਹੀਂ ਵੀ ਮੈਂ 40 ਸਾਲ ਦੀ ਉਮਰ ਹੋ ਚੱਲੀ ਵੀ ਮੈਂ ਐਡਾ ਵੱਡਾ ਕਿਸਾਨੀ ਸੰਘਰਸ਼ ਜਾਂ ਕਿਸੇ ਵੀ ਮੁੱਦੇ 'ਤੇ ਕੋਈ ਐਡਾ ਵੱਡਾ ਸੰਘਰਸ਼ ਮੈਂ ਨਹੀਂ ਦੇਖਿਆ। ਅੱਜ ਕਿਸਾਨਾਂ ਨੂੰ ਇਸ ਮੁੱਦੇ ਦੇ ਉੱਤੇ ਇਕੱਠੇ ਇੱਕ ਹਜੂਮ ਦੇ ਰੂਪ ਦੇ ਵਿੱਚ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਅੱਜ ਵੀ ਸਾਡਾ ਪੰਜਾਬ ਹਰਿਆਣਾ ਸਰਕਾਰਾਂ ਨੇ ਬੇਸ਼ੱਕ ਬਣਤੇ ਆ, ਅੱਜ ਵੀ ਸਾਡਾ ਪੰਜਾਬ ਹਰਿਆਣਾ ਇੱਕ ਇਕੱਠੇ ਹੋ ਕੇ, ਦੇਖੋ ਜੀ ਪਹਿਲਾਂ ਇਕੱਲੀ ਪੰਜਾਬ ਸਟੇਟ ਕਿਸਾਨੀ ਮੁੱਦੇ 'ਤੇ ਲੜੀ, ਹੌਲੀ ਹੌਲੀ ਹਰਿਆਣਾ, ਰਾਜਸਥਾਨ, ਯੂਪੀ, ਹੁਣ ਅੱਜ ਬਹੁਤ ਇੱਕ ਸਟੇਟ ਨਹੀਂ ਬਹੁਤ ਸਟੇਟਾਂ ਨਾਲ ਜੁੜਦੀਆਂ। ਇਸ ਕਰਕੇ ਭਰਾਵੋ ਮੈਂ ਇਹ ਚੀਜ਼ ਕਹਿੰਦਾ ਆਪਾਂ ਕਿਸਾਨੀ ਮੁੱਦਿਆਂ ਦੇ ਉੱਤੇ ਵੱਧ ਤੋਂ ਵੱਧ ਦਿੱਲੀ ਪਹੁੰਚਿਆ ਜਾਵੇ। ਦੂਸਰਾ, ਆਪਾਂ ਉੱਥੇ ਕਿਸੇ ਮੈਦਾਨਾਂ 'ਚ ਜਾ ਕੇ ਇਕੱਠ ਨਹੀਂ ਕਰਨਾ, ਆਪਾਂ ਦਿੱਲੀ ਦੀਆਂ ਸੜਕਾਂ ਨਹੀਂ ਛੱਡਣੀਆਂ। ਬਾਕੀ ਭਰਾਵੋ ਸਾਰੇ ਸਿਆਣੇ ਲੀਡਰ ਆਗੂ ਆਪਣੇ ਮੂਹਰੇ ਲੱਗੇ ਹੋਏ ਆ, ਪਰ ਹੁਣ ਕੋਈ ਵਿਕ ਨਾ ਜਾਵੇ। ਜੇ ਹੁਣ ਦਾ ਟੁੱਟਿਆ ਹੋਇਆ ਪੰਜਾਬ ਦਾ ਲੱਕ, ਮੇਰਾ ਖਿਆਲ ਨਹੀਂ ਵੀ ਕਦੇ ਪੰਜਾਬ ਉੱਠ ਕੇ ਰੁੜਦਾ ਹੋਜੂ। ਇਸ ਕਰਕੇ ਕਿਸਾਨੀ ਮੁੱਦਿਆਂ ਦੇ ਉੱਤੇ ਜੋ ਆਪਣੇ ਮੂਹਰੇ ਲੀਡਰ ਲੱਗੇ ਆ ਉਹਨਾਂ ਦੀ ਵੀ ਨਿਗਰਾਨੀ ਰੱਖੋ, ਕਿਤੇ ਉਹ ਫਿਰ ਵਿਕ ਜਾਂ ਰਲ ਨਾ ਜਾਣ ਸਰਕਾਰਾਂ ਨਾਲ। ਇਸ ਕਰਕੇ ਭਰਾਵੋ ਮੈਂ ਕਹਿਣਾ ਬਈ ਆਪਾਂ ਵੱਧ ਤੋਂ ਵੱਧ ਦਿੱਲੀ ਪਹੁੰਚੀਏ, ਆਪਣੀਆਂ ਕਿਸਾਨ ਜਥੇਬੰਦੀਆਂ ਦਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ। ਅਤੇ ਚਲੋ ਸਾਰੇ ਪੰਜਾਬ ਨੂੰ ਮੈਂ ਅਪੀਲ ਕਰਦਾ ਕਿ ਆਪਾਂ ਕੋਈ ਬੰਦਾ ਘਰ 'ਚੋਂ, ਹਰੇਕ ਘਰ 'ਚੋਂ ਇੱਕ ਬੰਦਾ ਜਾਵੇ, 800,000 ਜਾਂ 2,000 ਵੋਟ ਦਾ ਪਿੰਡ ਆ, ਜੇ ਹਰੇਕ ਘਰ 'ਚੋਂ ਇੱਕ ਬੰਦਾ ਵੀ ਜਾਂਦਾ ਤਾਂ ਪੰਜਾਬ ਦੇ ਦਿੱਲੀ ਨੂੰ, ਦਿੱਲੀ ਦੀਆਂ ਨਾਸਾਂ ਬੰਦ ਹੋ ਜਾਣਗੀਆਂ। ਇਸ ਕਰਕੇ ਚਲੋ ਭਰਾਵੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਅੱਜ ਕਿਸਾਨ ਮਜ਼ਦੂਰ ਹਰੇਕ ਵਰਗ ਨੂੰ ਮੈਂ ਅਪੀਲ ਕਰਦਾ ਵੀ ਆਪਾਂ ਵੱਧ ਤੋਂ ਵੱਧ ਦਿੱਲੀ ਵੱਲ ਨੂੰ ਕੂਚ ਕਰੀਏ ਤਾਂ ਜੋ ਕਿਸਾਨੀ ਸੰਘਰਸ਼ ਕਿਸੇ ਲੇਖੇ ਲੱਗ ਸਕੇ। ਹੁਣ ਆਪਾਂ ਇਕੱਲੇ ਖੇਤੀ ਬਿੱਲਾਂ 'ਤੇ ਹੀ ਨਹੀਂ ਅੜਨਾ, ਹੁਣ ਆਪਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਵਾ ਕੇ ਹੀ ਮੁੜਨਾ, ਜਿਸ ਦੇ ਵਿੱਚ ਕਿਸਾਨ ਨੂੰ ਆਪਦਾ ਹੱਕ ਪ੍ਰਾਪਤ ਹੋਊਗਾ। ਔਰ ਫਿਰ ਕੋਈ ਵੀ ਬੰਦਾ, ਕੋਈ ਵੀ ਪੰਜਾਬ ਦਾ ਕਿਸਾਨ, ਇਹ ਖੁਦਕੁਸ਼ੀਆਂ ਦਾ ਦੌਰ ਫਿਰ ਖਤਮ ਹੋਊਗਾ ਜਿੰਨਾ ਚਿਰ ਸਵਾਮੀਨਾਥਨ ਰਿਪੋਰਟ ਨਹੀਂ ਲਾਗੂ ਹੁੰਦੀ। ਮੋਦੀ ਸਾਹਿਬ ਜੇ ਕਰਨਾ ਤਾਂ ਕਿਸਾਨ, ਤੁਸੀਂ ਕਿਸਾਨ ਨੂੰ ਚੁੱਕਣਾ ਚਾਹੁੰਦੇ ਹੋ, ਆਮਦਨ ਦੁੱਗਣੀ ਕਰਨਾ ਚਾਹੁੰਦੇ ਹੋ, ਤੁਸੀਂ ਦੁੱਗਣੀ ਨਾ ਕਰੋ, ਡਿਊਟੀ ਕਰ ਦਿਓ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ ਤਾਂ ਜੋ ਪੰਜਾਬ ਦਾ ਕਿਸਾਨ ਬਚ ਸਕੇ ਔਰ ਭਾਰਤ ਦੀ ਰੀੜ੍ਹ ਦੀ ਹੱਡੀ ਟੁੱਟਣ ਤੋਂ ਬਚਾਅ ਹੋ ਜਾਵੇ। ਸਤਿ ਸ਼੍ਰੀ ਅਕਾਲ ਪਿਆਰੇ ਵੀਰੋ, ਭੈਣਾਂ, ਭਰਾਵੋ, ਤੁਹਾਡਾ ਧੰਨਵਾਦ।